ਉਹ ਇੰਨੇ ਟੈਨਸ਼ਨ ਦੇ ਵਿੱਚ ਮਾਰ ਬੈਠਾ ਸਰ ਮੈਂ ਟੈਨਸ਼ਨ ਹੈ ਵੀ ਜ਼ਮੀਨ ਕਿਲਾ ਕੇ ਜ਼ਮੀਨ ਦੋ ਗਰਾਂ ਅੱਗੇ ਵਿੱਚ ਬੈਠਾ ਮੁੜ ਕੇ ਮੈਂ ਉਹਦੇ ਵਾਲੇ ਵੇਹਣਾ ਹੁੰਦਾ ਮੂੰਹ ਵਾਲੇ ਉਹਦੇ ਵਾਲੇ ਮੈਂ ਦਿਹਾੜੀ ਤਾਂ ਪਾ ਕਰਦਾ ਦੁਕਾਨ 'ਤੇ ਸ਼ੀਮਲ ਵਾਲੀ ਦੇ ਅਤੇ ਮੈਂ ਨਾ ਮੈਂ ਉਹਦੇ ਆ ਕੇ ਵੇਹਣਾ ਮੈਂ ਨਾ ਵੀ ਮੇਰੇ ਵਾਂਗੂ ਦਿਹਾੜੀ 'ਤੇ ਪੈਕਰਿਆ ਕਰੂਗਾ ਰੱਬਾ ਮੇਰੇ ਵਾਂਗੂ ਦਿਹਾੜੀ 'ਤੇ ਪੈਕਰ ਮੇਰੇ ਪਹਿਲਾਂ ਕੀ ਦਿਮਾਗ ਇਹੋ ਗੱਲ ਆਈ ਗਈ ਇਹੋ ਗੱਲ ਮੈਂ ਮਾਰਦਾ ਪਹਿਲਾਂ ਮੈਂ ਆਪ ਮਰ ਲੱਗਾ ਮੁੜ ਕੇ ਮੈਂ ਆਪ ਨਹੀਂ ਮਰਿਆ ਉਹਨੂੰ ਮਾਰ ਦਿੱਤਾ ਹਾਂਜੀ ਇਹੋ ਗੱਲ ਹੋਈ ਮੇਰਾ ਦਿਮਾਗ ਖਰਾਬ ਹੋ ਗਿਆ ਜਿੱਦਾਂ ਬਾਅਦ ਮੈਂ ਮਾਰ ਦਿੱਤਾ ਬਸ ਫਾਹ ਦੇ ਕੇ ਰੱਸੀ ਨੇ ਗਲ ਘੁੱਟ ਕੇ ਸੂਏ 'ਤੇ ਮਾਰਿਆ ਸੀ ਉੱਥੇ ਸੂਏ 'ਤੇ ਸੁੱਟ ਦਿੱਤਾ ਮੈਂ ਮੈਂ ਬੜਾ ਪਿਆਰ ਕਰਦਾ ਆਪਣੇ ਬੱਚੇ ਨੂੰ ਮੈਂ ਹਿਸਾਬੋਂ ਬੜਾ ਪਿਆਰ ਕਰਦਾ ਮੇਰੇ ਤੋਂ ਬਿਨਾਂ ਉਹ ਮੇਰੇ ਤੋਂ ਬੜਾ ਜੀਦਾ ਨਹੀਂ ਮੈਂ ਉਹ ਤੋਂ ਬਿਨਾਂ ਨਹੀਂ ਜੀਦਾ ਗੁੱਡੀ ਤੋਂ ਬਿਨਾਂ ਨਾ ਘਰ ਆ ਸਾਡਾ ਚੌਵਾਂ ਜੀਆਂ ਦਾ ਬੜਾ ਪਿਆਰ ਸੀ ਮੇਰਾ ਪਤਾ ਕੀ ਦਿਮਾਗ ਖਰਾਬ ਹੋ ਗਿਆ ਮੈਨੂੰ ਪਤਾ ਨਹੀਂ ਲੱਗਾ ਸਰ ਮੇਰੇ ਕੋਲ ਕੀ ਹੋ ਗਿਆ ਰੱਬ ਨੇ ਕਰੋਪੀ ਹੋ ਗਈ ਰੱਬ ਜੀ ਮੇਰੇ 'ਤੇ ਹੁਣ ਮੈਂ ਬਹੁਤ ਜ਼ਿਆਦਾ ਪਛਤਾਉਂਦਾ ਵਾ ਰੱਬਾ ਮੈਂ ਹੀ ਮਰ ਜਾਂਦਾ ਹੁਣ ਮੈਂ ਕੀ ਕਹਿੰਦਾ ਮੈਂ ਫਾਹ ਲੈ ਕੇ ਮਰ ਜਾਵਾਂ ਹੁਣ ਮੇਰਾ ਜੀ ਕਹਿੰਦਾ ਮੈਂ ਆਪ ਫਾਹ ਲੈ ਕੇ ਮਰ ਜਾਵਾਂ ਰੱਬਾ ਮੈਨੂੰ ਬਖਸ਼ ਲਾ ਮੈਂ ਆਪਣਾ ਤਗੜਾ ਪਾਪੀ ਆਪਣਾ ਬੱਚਾ ਮਾਰ ਲਿਆ ਕਿਸੇ ਨੇ ਮੈਨੂੰ ਆਖਿਆ ਨਹੀਂ ਮੈਂ ਆਪਣੇ ਆਪ ਹੀ ਮਾਰ ਪਿੱਟਾਂ ਮੇਰਾ ਦਿਮਾਗ ਖਰਾਬ ਹੋ ਗਿਆ ਜਿੱਦਾਂ ਮੇਰਾ ਉਹ ਇੰਨੇ ਟੈਨਸ਼ਨ ਦੇ ਵਿੱਚ ਮਾਰ ਬੈਠਾ ਸਰ ਮੈਂ ਟੈਨਸ਼ਨ ਹੈ ਵੀ ਜ਼ਮੀਨ ਕਿਲਾ ਕੇ ਜ਼ਮੀਨ ਦੋ ਗਰਾਂ ਅੱਗੇ ਵਿੱਚ ਬੈਠਾ ਮੁੜ ਕੇ ਮੈਂ ਉਹਦੇ ਵਾਲੇ ਵੇਹਣਾ ਹੁੰਦਾ ਮੂੰਹ ਵਾਲੇ ਉਹਦੇ ਵਾਲੇ ਮੈਂ ਦਿਹਾੜੀ 'ਤੇ ਪਾ ਕਰਦਾ ਦੁਕਾਨ 'ਤੇ ਸ਼ੀਮਲ ਵਾਲੀ ਦੇ ਅਤੇ ਮੈਂ ਨਾ ਮੈਂ ਉਹਦੇ ਆ ਕੇ ਵੇਹਣਾ ਮੈਂ ਨਾ ਵੀ ਮੇਰੇ ਵਾਂਗੂ ਦਿਹਾੜੀ 'ਤੇ ਪੈਕਰਿਆ ਕਰੂਗਾ ਰੱਬਾ ਮੇਰੇ ਵਾਂਗੂ ਦਿਹਾੜੀ 'ਤੇ ਪੈਕਰ ਮੇਰੇ ਪਹਿਲਾਂ ਕੀ ਦਿਮਾਗ ਇਹੋ ਗੱਲ ਆਈ ਗਈ ਇਹੋ ਗੱਲ ਮੈਂ ਮਾਰਦਾ ਪਹਿਲਾਂ ਮੈਂ ਆਪ ਮਰ ਲੱਗਾ ਮੁੜ ਕੇ ਮੈਂ ਆਪ ਨਹੀਂ ਮਰਿਆ ਉਹਨੂੰ ਮਾਰ ਦਿੱਤਾ ਹਾਂਜੀ ਇਹੋ ਗੱਲ ਹੋਈ ਮੇਰਾ ਦਿਮਾਗ ਖਰਾਬ ਹੋ ਗਿਆ ਜਿੱਦਾਂ ਬਾਅਦ ਮੈਂ ਮਾਰ ਦਿੱਤਾ ਬਸ ਫਾਹ ਦੇ ਕੇ ਰੱਸੀ ਨੇ ਗਲ ਘੁੱਟ ਕੇ ਸੂਏ 'ਤੇ ਮਾਰਿਆ ਸੀ ਉੱਥੇ ਸੂਏ 'ਤੇ ਸੁੱਟ ਦਿੱਤਾ ਮੈਂ ਮੈਂ ਬੜਾ ਪਿਆਰ ਕਰਦਾ ਆਪਣੇ ਬੱਚੇ ਨੂੰ ਮੈਂ ਹਿਸਾਬੋਂ ਬੜਾ ਪਿਆਰ ਕਰਦਾ ਮੇਰੇ ਤੋਂ ਬਿਨਾਂ ਉਹ ਮੇਰੇ ਤੋਂ ਬਿਨਾਂ ਜੀਦਾ ਨਹੀਂ ਮੈਂ ਉਹ ਤੋਂ ਬਿਨਾਂ ਨਹੀਂ ਜੀਦਾ ਗੁੱਡੀ ਤੋਂ ਬਿਨਾਂ ਨਾ ਘਰ ਆ ਸਾਡਾ ਚੌਵਾਂ ਜੀਆਂ ਦਾ ਬੜਾ ਪਿਆਰ ਸੀ ਮੇਰਾ ਪਤਾ ਕੀ ਦਿਮਾਗ ਖਰਾਬ ਹੋ ਗਿਆ ਮੈਨੂੰ ਪਤਾ ਨਹੀਂ ਲੱਗਾ ਸਰ ਮੇਰੇ ਕੋਲ ਕੀ ਹੋ ਗਿਆ ਰੱਬ ਨੇ ਕਰੋਪੀ ਹੋ ਗਈ ਰੱਬ ਜੀ ਮੇਰੇ 'ਤੇ ਹੁਣ ਮੈਂ ਬਹੁਤ ਜ਼ਿਆਦਾ ਪਛਤਾਉਂਦਾ ਵਾ ਰੱਬਾ ਮੈਂ ਹੀ ਮਰ ਜਾਂਦਾ ਹੁਣ ਮੈਂ ਕੀ ਕਹਿੰਦਾ ਮੈਂ ਫਾਹ ਲੈ ਕੇ ਮਰ ਜਾਵਾਂ ਹੁਣ ਮੇਰਾ ਜੀ ਕਹਿੰਦਾ ਮੈਂ ਆਪ ਫਾਹ ਲੈ ਕੇ ਮਰ ਜਾਵਾਂ ਰੱਬਾ ਮੈਨੂੰ ਬਖਸ਼ ਲਾ ਮੈਂ ਆਪਣਾ ਤਗੜਾ ਪਾਪੀ ਆਪਣਾ ਬੱਚਾ ਮਾਰ ਲਿਆ ਕਿਸੇ ਨੇ ਮੈਨੂੰ ਆਖਿਆ ਨਹੀਂ ਮੈਂ ਆਪਣੇ ਆਪ ਹੀ ਮਾਰ ਪਿੱਟਾਂ ਮੇਰਾ ਦਿਮਾਗ ਖਰਾਬ ਹੋ ਗਿਆ ਜਿੱਦਾਂ ਮੇਰਾ